आज हम यहाँ पर सरवाइव करेंगे और हमारी टीम हमारे साथ है। अभी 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 हमें हेलीकॉप्टर शॉट कर गया है गर्ल्स के साथ। हाँ जी, सत श्री अकाल सारे ਨੂੰ। ਅੱਜ ਮੈਂ ਸੀਗਾ ਫੇਰੀ ਫਾਲਸ ਤੇ ਇੱਥੇ ਬਹੁਤ ਲੰਬਾ ਟਰੈਕ ਵੀ ਹੈ। ਬਣਾਉਂਦੇ ਆ ਵੀਡੀਓ ਸਾਰੇ ਤਰ੍ਹਾਂ ਵੀਡੀਓ ਸ਼ੂਟ ਕਰਾਂਗੇ, ਡਰੋਨ ਸ਼ੂਟ, ਗੋਪਰੋ ਸ਼ੂਟ। ਤੇ ਚਲੋ ਮਿਲਦੇ ਆ ਅੱਗੇ ਵੀਡੀਓ 'ਚ। ਤੁਸੀਂ ਜਿਵੇਂ ਕਿ ਦੇਖ ਹੀ ਲਿਆ ਕਿ ਇੱਥੇ ਲਿਖਿਆ ਕਿ ਕਿਸੇ ਨੇ ਵੀ ਇੱਥੇ ਅੰਦਰ ਸਵੀਮਿੰਗ ਨਹੀਂ ਕਰਨੀ ਫੇਰੀ ਫਾਲਸ 'ਚ। ਮੈਨੂੰ ਲੱਗਦਾ ਡੂੰਘਾ ਹੋਣਾ ਜਾਂ ਕੋਈ ਹੋਰ ਖਤਰਾ ਹੋਣਾ ਅੰਦਰ। ਬਾਕੀ ਉਹ ਪਿੱਛੇ ਮੈਂ ਵੀਡੀਓ ਬਣਾਈ ਸੀ, ਤੁਸੀਂ ਪੜ੍ਹ ਸਕਦੇ ਹੋ ਉਹਦੇ ਵਿੱਚ। ਤੁਸੀਂ ਕਿਤੇ ਵੀ ਹਾਈਕਿੰਗ ਜਾਂ ਵਾਟਰਫਾਲ 'ਤੇ ਜਾਂਦੇ ਉੱਥੇ ਇੱਦਾਂ ਬਣਿਆ ਹੁੰਦਾ। ਅਤੇ ਅੰਦਰ ਬਾਹਰਲੀ ਮਿੱਟੀ ਨਹੀਂ ਲੈ ਕੇ ਆਉਣੀ, ਤੁਸੀਂ ਇੱਥੇ ਜਾਣਾ ਪਹਿਲਾਂ ਕਿਉਂਕਿ ਸਾਫ਼ ਕਰਨਾ ਦੁਬਾਰਾ। ਇੱਦਾਂ ਤੁਸੀਂ ਜਾਣਾ। ਆ ਦੇਖੋ ਕਿੰਨਾ ਵਧੀਆ ਵੀ ਲੱਗਦਾ। ਮੈਨੂੰ ਲੱਗਦਾ ਸ਼ਾਇਦ ਇੱਥੇ 2 ਵਾਟਰਫਾਲ ਹੋਵੇ, ਬਾਕੀ ਦੇਖਦੇ। ਬਾਕੀ ਆ ਤੁਸੀਂ ਪਿਛਲਾ ਵੀ ਚੈੱਕ ਕਰੋ, ਵਧੀਆ ਹੁੰਦਾ ਨੇ। ਕੋਈ ਵੀ ਨਹੀਂ ਖਾਲੀ ਖਾਲੀ। ਸਵੇਰੇ ਸਵੇਰੇ ਬੰਦਾ ਇੱਥੇ ਹਾਈਕਿੰਗ ਕਰੇ ਜਾਂ ਸ਼ਾਮ ਨੂੰ। ਆ ਦੇਖੋ ਕਿੱਧਰ ਵੀ ਟਰੈਕ ਬਣਿਆ ਹੈ, ਪਰ ਜਾਣਾ ਪਤਾ ਨਹੀਂ ਕਿੱਧਰ ਆ। ਖਰੇ ਸਿੱਧਾ ਚੱਲ ਪੈਂਦੇ ਆ, ਸਿੱਧਾ ਨਾ ਹੋਇਆ ਕੋਈ ਇੱਧਰ ਨੂੰ ਮੁੜ ਪਾਵਾਂਗੇ। ਕੀ ਯਾਰ ਇੱਥੇ ਮੈਪ ਦੇਣਾ ਚਾਹੀਦਾ ਇੱਕ ਅੱਧਾ। ਉਹ ਦੇਖੋ ਸਿਟੀ ਦੀਦੀ, ਤੁਹਾਨੂੰ ਸਿਟੀ ਉਹ ਦੇਖੋ, ਜ਼ੂਮ ਕਰਦਾ ਮੈਂ। ਦੇਖਾ ਵਧੀਆ ਵੀ ਆਉਂਦਾ ਨਾ। टैटू चेक करो अपना, एडवेंचर तो है। टैटू बनाए एडवेंचर दे। आज हम यहाँ पर सरवाइव करेंगे और हमारी टीम हमारे साथ है और यहाँ पर जो भी खाने को मिला वो खा लेंगे। अभी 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 हमें हेलीकॉप्टर शॉट कर गया है, तो अभी देखेंगे आगे क्या क्या बनता। और आपको मन बसेस वाइल्ड का सीज़न ऐसे ही आते रहेंगे। चलो आगे मिलते हैं आपके साथ बियर ग्रिल्स के साथ। बाकी राह ਵਿੱਚ ਇੱਦਾਂ ਬੈਠਣ ਨੂੰ ਬਣੇ ਹੁੰਦੇ ਆ। ਮੈਨੂੰ ਲੱਗਦਾ ਵਾਟਰਫਾਲ ਆ। ਬਾਕੀ ਪਹੁੰਚਣ ਵਾਲਾ ਹੀ ਆ ਅਸੀਂ ਵਾਟਰਫਾਲ, ਤੇ ਉੱਥੇ ਬਣਾਉਂਦੇ ਆ ਵਧੀਆ ਵਧੀਆ ਵੀਡੀਓਜ਼, ਵਧੀਆ ਵਧੀਆ ਸੀਨਸ। ਬਾਕੀ ਤਾਂ ਨਿਊਜ਼ੀਲੈਂਡ ਵਿੱਚ ਕੀ ਵਧੀਆ ਲੱਗਦਾ ਮੈਨੂੰ ਕਮੈਂਟ ਕਰਕੇ ਦੱਸਿਓ। ਲੋ ਜੀ, ਇੱਦਾਂ ਜਗ੍ਹਾ ਥੋੜ੍ਹਾ ਸਲਿੱਪਰੀ ਹੁੰਦਾ ਤਾਂ ਧਿਆਨ ਨਾਲ ਤੁਰਿਆ ਕਰੋ। ਫਿਰ ਵੀ ਹੌਲੀ ਥੋੜ੍ਹਾ ਤੁਰਿਆ ਕਰੋ ਕਿਉਂਕਿ ਗ੍ਰੈਵਲ ਰੋਡ ਹੁੰਦੀ ਆ ਅਤੇ ਤਿਲਕ ਸਕਦਾ ਬੰਦਾ। ਯਾਰ ਸੋਹਣਾ ਲੱਗਿਆ ਸੱਚੀ। ਕਹਿੰਦਾ ਆਪਣੇ ਪਿੰਡ ਵਾਲੇ ਨੇ ਪੱਟੇ ਪੱਟ ਕੇ ਲੈ ਜਾਣੇ ਸੀ, ਕਹਿੰਦਾ ਅਸੀਂ ਬਾਲਣ ਵਧੀਆ ਬਣ ਜਾਣਾ। ਲਓ ਜੀ, ਵਧੀਆ ਵੀ ਹੋਣ ਲੱਗਾ ਬਈ। डर लगता थोड़ा जिहा। आ गए जी आप फेरी फॉल्स।
Obstacle sensing unavailable. Fly with caution. Landing. अपनी शूटिंग वगैरह ही हो गई है। हम आप चले जी घर नूं ते जान लगे मारे मोटे व्यू दिखा देवांगे। बड़ा थल्ले मतलब 2 ਤੋਂ 3 किलोमीटर तुरया ਤਾਂ ਜਾ ਕੇ ਪਹੁੰਚਿਆ भी थल्ले ਨੂੰ। कैमरा देखो जी। ਤੇ ਆਹ ਦੇਖ ਲਓ ਬਾਹਰ ਵੇਲੇ ਵੀ ਇੱਦਾਂ ਸੇਮ ਬਣਿਆ ਹੋਣਾ। ਲੋ ਜੀ ਆਪਾਂ ਆ ਗਏ ਬਾਹਰ ਜੀ। ਮੈਂ ਉੱਥੇ ਘੁੰਮਿਆ ਤਾਂ ਬਥੇਰਾ ਪਰ ਜਿੱਦਾਂ ਥੱਲੇ ਨਹੀਂ ਜਾ ਹੋਇਆ। ਜੋ ਚੀਜ਼ ਵਧੀਆ ਲੱਗਦੀ ਨਾ ਕਿ ਵਾਟਰਫਾਲ ਦੇ ਵਿੱਚ ਅੰਦਰ ਜਾਣਾ ਉਹ ਚੀਜ਼ ਜਾਣੀ ਹੈ। ਬਾਕੀ ਤੁਸੀਂ ਉੱਦਾਂ ਘੁੰਮਣਾ ਫਿਰਨਾ ਟਰੈਕਿੰਗ ਕਰਨ ਦਾ ਸ਼ੌਕ ਹੈ ਅਤੇ ਵਧੀਆ ਵਿਊ ਦੇਖਣ ਦਾ ਸ਼ੌਕ ਹੈ ਤਾਂ ਵਧੀਆ। ਪਰ ਜੇ ਤੁਸੀਂ ਸਪੈਸ਼ਲ ਵਾਟਰਫਾਲ ਦੇ ਅੰਦਰ ਵੜਨੀ ਜਾਣਾ ਤਾਂ ਫੇਰੀ ਫੋਲਸ ਮੈਂ ਤੁਹਾਨੂੰ ਰੈਕਮੈਂਡ ਨਹੀਂ ਕਰੂੰਗਾ। ਅਤੇ ਬਾਕੀ ਤੁਹਾਨੂੰ ਜੇ ਵੀਡੀਓ ਵਧੀਆ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਅਤੇ ਮਿਲਦੇ ਅੱਗੇ ਵੀਡੀਓ 'ਚ। ਚੰਗਾ।